ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਜੀਤ ਸਿੱਧੂ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਕੋਈ ਰੈਸਪੀ ਲੈ ਕੇ ਨਹੀਂ ਆਈਗੀ। ਅੱਜ ਮੈਂ ਲੈ ਕੇ ਆਈ ਹਾਂ ਕਾਓ ਮਿਲਕਿੰਗ ਦੀ ਵੀਡੀਓ। ਅਸੀਂ ਗਏ ਹੋਏ ਸੀਗੇ ਬੇਟੀ ਕੋਲੇ, ਤਾਂ ਉਹ ਕੱਢ ਰਹੀ ਸੀ ਧਾਰ। ਕਹਿੰਦੀ ਆਂਟੀ ਵੀ ਜੇ ਤੁਸੀਂ ਵੀਡੀਓ ਸ਼ੂਟ ਕਰਨੀ ਹੈ ਤਾਂ ਮੈਂ ਅੱਗੇ ਵੀ ਜਦੋਂ ਪਿਛਲੀ ਵਾਰੀ ਵੀ ਇਹਨਾਂ ਕੋਲੇ ਗਈ ਸੀ ਤਾਂ ਮੈਂ ਉਦੋਂ ਵੀ ਕਾਓ ਮਿਲਕਿੰਗ ਦੀ ਹੀ ਵੀਡੀਓ ਅਪਲੋਡ ਕੀਤੀ ਸੀ, ਜਿਹਨੂੰ ਤੁਸੀਂ ਬਹੁਤ ਰਜਮਾ ਪਿਆਰ ਦਿੱਤਾ, ਭਰਮਾ ਬਹੁਤ ਵਧੀਆ ਲੱਗਿਆ। ਤਾਂ ਫਿਰ ਮੈਂ ਸੋਚਿਆ ਕਿਉਂ ਨਾ ਮੈਂ ਵੀਡੀਓ ਸ਼ੂਟ ਕਰਾਂ ਅੱਜ। ਫਿਰ ਸਭ ਤੋਂ ਪਹਿਲਾਂ ਤਾਂ ਬੇਟੀ ਨੇ ਇੱਥੇ ਥੱਲੇ ਨਾ ਵੀ ਗੋਹਾ ਤਾਂ ਟਾਲ ਲਿਆ ਸੀ, ਪਰ ਫਿਰ ਵੀ ਥੱਲੇ ਥਾਂ ਖਰਾਬ ਹੋਣ ਕਰਕੇ ਗਿੱਲੀ ਸੀ, ਥੋੜ੍ਹੀ ਜਿਹੀ ਸੁੱਕ ਵਜੋਂ ਥੋੜ੍ਹੀ ਤੂੜੀ ਖਿਲਾਰ ਲਈ ਸੀਗੀ। ਫਿਰ ਥਣ ਵੀ ਕਾਫੀ ਖਰਾਬ ਸੀ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪਾਣੀ ਨਾਲ ਵਾਸ਼ ਕਰ ਲਿਆ ਸੀਗਾ। ਅਤੇ ਇਹ ਗਾਂ ਨਾ ਪੂਛ ਬਹੁਤ ਮਾਰਦੀ ਆ, ਉਹ ਵਿੱਚ ਹੀ ਬੰਨ੍ਹ ਲਈ ਸੀਗੀ ਉਹਨਾਂ ਨੇ ਪੂਛ ਵੀ। ਅਤੇ ਫਿਰ ਕੱਢਣ ਲੱਗੇ ਸੀਗੇ ਧਾਰ, ਕਿਉਂਕਿ ਇੱਕ ਤਾਂ ਇਸ ਟਾਈਮ ਮੱਖ ਵੀ ਬਹੁਤ ਹੁੰਦਾ ਪਸ਼ੂਆਂ ਵੰਨੇ, ਭਾਵੇਂ ਕਿੰਨੇ ਹੀ ਉੱਪਰ ਪੱਖੇ ਲੱਗੇ ਹੋਣ ਫਿਰ ਵੀ ਮੱਖ ਤਾਂ ਉੱਡਦਾ ਹੀ ਹੈ, ਤਾਂ ਪਸ਼ੂ ਹਿੱਲਦਾ ਰਹਿੰਦਾ। ਲਓ ਜੀ, ਫਿਰ ਤੁਸੀਂ ਕਰੋ ਵੀਡੀਓ ਇੰਜੋਏ।